ਇਸ ਸਰੀਰ ਨੂੰ ਸਫਲਾ ਕਰੋ। ਜਿਵੇਂ ਕੋਈ ਜ਼ਮੀਂਦਾਰ ਆਪਣੇ ਖੇਤ ਵਿੱਚ ਜਾ ਕੇ ਖੇਤੀ ਪੱਤੀ ਦੇ ਜਿਹੜੇ ਉਹਦੇ ਕੰਮ ਕਰਨ ਦੇ ਸੰਦ ਹਨ, ਉਹਨਾਂ ਦੁਆਰਾ ਕੰਮ ਕਰਕੇ ਲਾਭ ਉਠਾਉਂਦਾ ਹੁੰਦਾ ਹੈ, ਤੇ ਜੇ ਨਾ ਕਰੇ, ਘਾਟੇ ਵਾਲਾ ਸ਼ਬਦ ਉਹਨੂੰ ਕੋਈ ਪਸੰਦ ਨਹੀਂ ਕਰਦਾ, ਚੰਗਾ ਨਹੀਂ ਸਮਝਦਾ। ਜਾਂ ਕੋਈ ਕਾਰੀਗਰ ਆਪਣੇ ਕਾਰਖਾਨੇ ਵਿੱਚ ਜਾ ਕੇ ਜਿਹੜੇ ਕੰਮਕਾਰ ਕਰਨ ਦੇ ਟੂਲਸ ਹਨ, ਕਰਨ ਹਨ, ਔਜ਼ਾਰ ਹਨ, ਉਹਨਾਂ ਨਾਲ ਕੰਮ ਕਰਕੇ ਫਾਇਦਾ ਉਠਾਉਂਦਾ। ਅਗਰ ਉਹ ਕੰਮ ਨਾ ਕਰੇ, ਉਹਨੂੰ ਸਾਰੇ ਹੀ ਬੁਰਾ ਸਮਝਦੇ। ਇਸੀ ਤਰ੍ਹਾਂ ਹੀ ਇਹ ਜੀਵਾਤਮਾ ਰੂਪੀ ਕਾਰੀਗਰ ਇਸ ਸੰਸਾਰ ਵਿੱਚ ਲੱਖ 84 ਜੌਨ ਦਾ ਗੇੜਾ ਕੱਟ ਕੇ ਮਾਨੁੱਖ ਦੇ ਮਾਨੁੱਖ ਸਰੀਰ ਰੂਪੀ ਕਾਰਖਾਨੇ ਵਿੱਚ ਆਇਆ ਹੋਇਆ। ਪੰਜ ਪ੍ਰਾਣ, ਪੰਜ ਕਰਮਿੰਦਰੇ, ਪੰਜ ਗਿਆਨਿੰਦਰੇ, ਮਨ ਬੁੱਧ ਇਹ ਟੂਲਸ ਮਿਲੇ ਹੋਏ ਹਨ। ਇਹਨਾਂ ਦੁਆਰਾ ਸੇਵਾ ਭਗਤੀ ਕਰਕੇ ਇਸਨੇ ਪ੍ਰਭੂ ਪ੍ਰਾਪਤੀ ਦਾ ਕਾਰਜ ਕਰਨਾ ਹੈ। ਅਗਰ ਐਸਾ ਨਾ ਕੀਤਾ ਜਾਏ ਤਾਂ ਇਹਦਾ ਮਾਨੁੱਖ ਤਨ ਧਾਰਿਆ ਵਿਅਰਥ ਹੈ। ਮਾਨੁੱਖ ਤਨ ਧਾਰਨ ਦਾ ਪ੍ਰਯੋਜਨ, ਏਮ ਆਫ ਦਾ ਲਾਈਫ, ਜ਼ਿੰਦਗੀ ਦਾ ਉਦੇਸ਼, ਮਾਨੁੱਖ ਸਰੀਰ ਦਾ ਪ੍ਰਯੋਜਨ ਇਹੀ ਕੁਛ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਭਈ ਪ੍ਰਾਪਤ ਮਾਨੁੱਖ ਦੇ ਫਰੀਆ ਗੋਬਿੰਦ ਮੇਣ ਕੀ ਇਹ ਤੇਰੀ ਵਰੀਆ, ਅਬਰ ਕਾਜ ਤਰ ਕਿਤੇ ਨਾਕਾਮ, ਮਿਲ ਸਾਧ ਸੰਗਤ ਅਜ ਕੇਵਲ ਨਾਮ। ਮਾਨੁੱਖ ਦੇ ਵਿੱਚ ਆ ਕੇ ਪ੍ਰਭੂ ਪ੍ਰਾਪਤੀ ਕਰੋ ਸਾਧ ਸੰਗਤ ਦੁਆਰਾ, ਗੁਰੂ ਸ਼ਰਨ ਵਿੱਚ ਆ ਕੇ ਸੇਵਾ ਭਗਤੀ ਕਰਕੇ, ਤਦ ਇਹ ਮਾਨੁੱਖ ਤਨ ਸਫਲਾ ਹੁੰਦਾ ਹੀ ਫਰਮਾਉਂਦੇ ਹੈ। ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲ।